एक बार फिर स्वागत दोस्तों सिद्धू दियां सिद्धियां लैके एक बार फिर आना सिद्धू मैं हाज़र हाँ। तो मेरे नाल इस वेले जगतार सिंह निज्जर होरी हर शुक्रवार की शुक्रवार होंगे ने परमजीत सिंह बिरदी होरी होंगे ने जी। असीं इस प्रोग्राम का फॉरमेट जिहड़ा थोड़ा जिहा वक्खरा जिहा रख्या, सीरीयस गल्लां बातां भी होया करनगियां, हासा ठट्ठा भी होया करेगा, मजाक भी होया करेगा, तो आपां समाजिक धार्मिक राजनीतिक हर विशे ते गलबात जिहड़ी आ उह करिया करांगे। अगले हफ्ते साडा टैक्नीकली सारा कुछ जिहड़ा सैटअप हो जाणा जी, थोड़ी जी इत्थे थोड़ी जी लकड़ा कंस्ट्रक्शन की लोड़ है जी, वो असी ला रहे हैं, सवेरे बंदे ने आ जाना जी। तो उम्मीद है कि अगले शुक्रवार तक सारा कुछ जिहड़ा वो फिट फाट हो जाएगा, तो फिर आपां गल्लां ही होया करनगियां, थोड़ा जिहा लीज़ा चेंज करांगे, थोड़ा जिहा गलबात जिहड़ी चेंज करांगे। अज असीं गलबात कर रहे हैं कि जो एक थर्ड वर्ल्ड कंट्रीज़ की पॉलिटिक्स जिहड़ी आ वो इन मुल्कां दे विच आ रही है, या फिर विशेष तौर के उपर कंजरवेटिव पार्टी वालों जो पिछले दिनों के घटनाक्रम होया जिदे बॉब दसांझ होरां दी जिहड़ी नॉमीनेशन है वो बिल्कुल ऐन मौके पर आ के रद्द कर दी गई, तो उत्थे बंदा अपॉइंट कर दिता गया। कैलटन के जो कुछ वापरिया उत्थे पंजाबी मूल का जिहड़ा नौजवान से वो जित चुका सी, उस तों बाद उसनू पार्टी के कढ दिता गया, या फिर इहो जिहा कंसोआं कई इल्जाम लगते रहे ने कि भाई कथित तौर के उपर जिहड़ा जी बेनियमियां जिहड़ियां ने नॉमीनेशन दे विच कीतियां जा रही ने। सो इस सारे कासे का घटनाक्रम का की असर पवेगा, लोग मन के उपर की असर पवेगा, जिहड़ा एक तकरीबन कुछ कु दहाके पहला एक विचारधारा बनी सी कि शायद लिबरल पार्टी जिहड़ी आ उही जिहड़ी आपां नूं खास करके भारतीयां वास्ते फिट बहिंदी आ, दूजियां पार्टियां साडे लई है नहीं। NDP ने बड़े खलूस दे नाल बड़े शिद्दत दे नाल हुण तां साडे कह लो कि जिहड़े लीडर भी ने उह दस्तारधारी ने, दमाला सजाउंदे ने, उसने इस पिरत नूं बिल्कुल जिहड़ा सीगा उह इस मिथ नूं जिहड़ा तोड़िया जी। लिबरल जिहड़ी आ जी उसने भी इस क्योंकि बहुते इमीग्रांट जिहड़े ने उह अज भी जो मर्जी हो जाए मीह जावे नेरी आवे वह लिबरल्स तों पासे नहीं हुंदे। सो जिहड़ी कंजरवेटिव दे बारे एक हवा सी कि इह इमीग्रांट्स की पार्टी नहीं है, कि उह हवा जिहड़ा जी उह सही तां नहीं, इस सारे कासे बारे जगतार जी। हाँ जी, देखो आप यह नहीं कह सकते कि कोई भी पार्टी इमीग्रेंट की नहीं, कि क्योंकि इमीग्रेंट तो बिना पार्टियां जित नहीं सकती है। तो यह अलग है कि वह अपने आप में जहाँ कह लिए डिवर्सीफाई ज़्यादा करने तुरी हुई हैं, डिवर्सीफाई तो नहीं कहा जा सकता, जिदे विच कि डिवर्सीफाई मैं तो कह रहा कि जिदे विच कि जिहड़े कैंडीडेट विनिंग हैगे आ उन्होंने पासे करके तुसीं किसे होर नूं लैके आ रहे हो जिहड़े कि फिर नहीं, पर नहीं पिछे उन्हों का हर एक उन्हों का तर्क अपना होगा जी, उन्होंने तर्क जो एक लोग मना एक वोटर के तौर के उपर आप महसूस करते हैं जिस आप जिस खिते रिंने उत्थे कि प्रभाव पवेगा, आप सारी जी छाण पाने की कोशिश कर रहे हैं। बिरद साहब तुम कहना चाहते हो? मैं इनू डाइवर्सीफाई का ना नहीं दूंगा जी, मैं इनू ना दूंगा जी, साढ़े आम लोगों के वंडियां पा के अगे उभारन की कोशिश कर रहे जे जी पाड़ो कम्यूनिटी इमीग्रेशन कम्यूनिटी के भी वक् वक् धड़े पैदा करने की कोशिश कर रही हैं पार्टियां, ये सही लफ्ज होगा जी, वह पाड़ो तो राज करो वाली जी नीति हैगी चलने की कोशिश कर रही हैं। उदू भी ज्यादा माड़ी जी गल जी महसूस होने लग गई जी, हम कैनेडियन पॉलिटिक्स के उत्ते भारतीय पॉलिटिक्स का जो असर सुख बढ़ता जा रहा दिनों दिन, वह उदू भी ज्यादा खतरनाक रुझान है जिद किसी दिन फिर विशा स्पैशल विशा असल की है जी कि मैं अगे भी जिक्र करता हूं कि जदों अपने भारत तो या पंजाब तो इतने MLA या मिनिस्टर MP आते होंगे सी ना, उन्होंने रेडियो से सवाल पूछना कि तुम सरकारी खर्चे ते आए हो की करना आए हो, वो ये गल कहते भी असं भाई थोड़े तो सिस्टम बना लीए जो सिस्टम आई सिस्टम देखा वह सिस्टम असी जाके तो उत्थे बैक होम लागू करना। पिछली बार तो जो सुखबीर बादल होरी जी चिते आ जी उन्होंने कहा कि मैं पंजाब में कैलीफोर्निया बना देना जी, असल दे विच जे ओहो जिहड़े ने ओह तो इत्थों वाला सिस्टम उत्थे लिजा के लागू करन दे विच बुरी तरह फेल होए ने, उन्हां दे रिश्ते साडे भी जांदे हुंदे सी, असीं उत्थों दे सभ्याचार नूं समझण जाणा, असी क्योंकि यह मल्टीकल्चरल कंट्री है जी, हाँ जी, सो वो उतों जी जी उतों दीज़ा सी ना साढ़े उतों वाले पोलिटिशन आ रही इन्ह पतंदर ने सारिया सीख लिया। एक साढ़े एक बड़ी वड्डी एक खामी यह भी आ कि जिहड़ा बंदा उन्होंने नेड़े हो जाता ना इतने पार्टियां के, कोई MP बन गया, कोई मिनिस्टर बन गया, या फिर कोई MP बन की तैयारी के बजाय इसके कि अपने बारे दस कि मेरे दे खूबियां ने, वो दरअसल दूजों जाके भंडना शुरू कर दिता, जिन्नियां कम्यूनिटी कमजोरियां वो जाके दसना शुरू कर दिता कि शायद ये मैनू यह बड़ा सच्चा सुचा तो अपने नेड़ला समझ लग जाएगा जी। असी दरअसल
ਉਹਨਾਂ ਨੇ ਹੀ ਸਾਡੀਆਂ ਬੇੜੀਆਂ 'ਚ ਵੱਟੇ ਪਾਏ ਆ। ਇੱਕ ਲੋਕ ਜਦੋਂ ਮੈਨੂੰ ਯਾਦ ਆ, ਅੱਜ ਆਪਾਂ ਜਿਸ ਪਾਸੇ ਅੱਜ ਬੈਠੇ ਨਾ, ਹੁਣ ਜਿੱਧਰਲੇ ਪਾਸੇ ਆਪਣੇ ਕੈਮਰੇ ਨੇ, ਉਦੋਂ ਇੱਧਰਲੇ ਪਾਸੇ ਕਾਊਂਟਰ ਹੁੰਦਾ ਸੀ ਜਦੋਂ ਪਰਮ ਗਿੱਲ ਹੋਰਾਂ ਦੀਆਂ ਇਲੈਕਸ਼ਨ ਸੀਗੀਆਂ। ਮੈਨੂੰ ਸਾਰੀਆਂ ਇੰਟਰਵਿਊ ਯਾਦ ਨੇ ਜੀ, ਜਦੋਂ ਇੱਥੇ ਫੋਨ ਕਾਲਸ ਆਉਣੇ ਨਾ ਵੀ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਜੀ ਇਹ ਸਾਡੀ ਸਾਡੇ ਵਾਸਤੇ ਪਾਰਟੀ ਨਹੀਂ, ਉਦੋਂ ਉਹ ਵੀ ਅਤੇ ਨਾਲ ਮੈਂ ਵੀ ਬਿਲਕੁਲ ਜੀ ਗੁੱਸਾ ਆਉਂਦਾ ਸੀ। ਸਾਨੂੰ ਲੱਗਦਾ ਸੀ ਅਸੀਂ ਕਹਿੰਦੇ ਨਹੀਂ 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 ਸਾਰਾ ਕੁਛ ਚੇਂਜ ਹੋ ਗਿਆ, ਹੁਣ ਇਹੋ ਜਿਹੀ ਗੱਲਬਾਤ ਹੈ ਹੀ ਨਹੀਂ ਜੀ। ਉਦੋਂ ਪਰਮ ਹੋਣੀ ਵੀ ਕਰਦੇ, ਉਦੋਂ ਮੈਨੂੰ ਯਾਦ ਆ ਬੌਬ ਸਰਵਾ ਹੋ ਰਹੀ, ਹਾਂਜੀ ਪਰਮ ਹੋ ਰਹੀ, ਜਦੋਂ ਪਹਿਲੀ ਵਾਰੀ ਬੌਬ ਹੋ ਰਹੀ ਜਿਹੜੇ ਨੇ ਉਹ ਇਲੈਕਸ਼ਨ ਉੱਥੋਂ ਹਾਰ ਗਏ ਸੀਗੇ, ਬਲਜੀਤ ਕੋਸਲ ਹੋ ਰਹੀ ਜਿਹਨਾਂ ਨਾਲ, ਉਹਨਾਂ ਨਾਲ ਗੱਲਬਾਤ, ਜਿੰਨੇ ਵੀ ਕੰਜ਼ਰਵੇਟਿਵਸ ਦੇ ਨਾਲ ਗੱਲਬਾਤ ਹੋਈ ਨਾ, ਉਹਨਾਂ ਨੇ ਇਹ ਗੱਲ ਰੇਡੀਓ ਟੈਲੀਵਿਜ਼ਨ 'ਤੇ ਕਹਿੰਦੇ ਰਹੇ ਨੇ ਕਿ ਨਹੀਂ ਭਾਈ ਹੁਣ ਉਹ ਗੱਲ ਨਹੀਂ, ਇਹ ਪਾਰਟੀ ਜਿਹੜੀ ਹੈ ਸਾਡੀ ਆਪਣੀ ਪਾਰਟੀ ਹੈ, ਇਹ ਇਮੀਗ੍ਰੈਂਟਾਂ ਨਾਲ ਵੀ ਉਹੋ ਜਿਹਾ ਹੀ ਸਲੂਕ ਕਰਦੀ ਹੈ ਜਿਹੋ ਜਿਹਾ ਅਸੀਂ ਬਾਕੀ ਪਾਰਟੀਆਂ ਦੇ ਵਿੱਚ ਤਵੱਕੋ ਰੱਖਦੇ ਹਾਂ ਜੀ। ਪਰ ਹੁਣ ਤਾਂ ਸਾਰਾ ਕੁਛ ਜਿਹੜਾ ਤਬਦੀਲ ਹੁੰਦਾ ਨਜ਼ਰ ਆ ਰਿਹਾ ਜੀ, ਸਾਰੇ ਉਹਨਾਂ ਨੇ ਇੱਕ ਢੰਗ ਦੇ ਨਾਲ ਕਹਿ ਲਓ ਵੀ ਖੁੱਡੇ ਲੈਣ ਲੱਗ ਰੱਖਦੇ। ਅਸਲ 'ਚ ਪਤਾ ਕੀ ਹੁੰਦਾ ਜੀ, ਸੋਰੀ ਤੁਸੀਂ ਸੱਚ ਕਹਿਣ ਲੱਗੇ ਕੁਛ ਜੀ, ਪਾਰਟੀ 'ਚ ਜਗ੍ਹਾ ਜਦੋਂ ਤੁਸੀਂ ਗੱਲ ਆਖੀ ਨਾ, ਲੋਕ ਪਾਰਟੀ ਦੇ ਪਿੱਠੂ ਬਣ ਕੇ ਰਹਿ ਗਏ ਜੀ। ਦੇਖੋ ਤੁਸੀਂ ਕਿਸੇ ਬੰਦੇ ਨਾਲ ਖੜੇ ਹੋ, ਕਿਸੇ ਪਾਰਟੀ 'ਚ ਹੋ, ਤੁਸੀਂ ਗਲਤ ਨੂੰ ਗਲਤ ਅਤੇ ਸਹੀ ਨੂੰ ਸਹੀ ਕਹਿਣ ਦਾ ਮਾਦਾ ਰੱਖੋ ਜੀ। ਦੇਖੋ ਜੀ ਸੀਟ ਆਉਣੀ ਜਾਣੀ ਆਉਂਦੀ ਰਹਿੰਦੀ ਜਾਂਦੀ ਰਹਿੰਦੀ ਇੱਥੇ, ਕੌਣ ਸੋਚਦਾ ਜੀ ਆਹ ਗੱਲਾਂ ਜਿਹੜੀਆਂ ਨੇ ਉਹ ਕਰਨਦੀਆਂ ਰਹਿ ਗਈਆਂ ਜੀ। ਦੇਖੋ ਜੀ ਜਿਹੜਾ ਸਿਰਫ ਸਟੈਂਡ ਲੈਣਾ ਨਾ ਜ਼ਿੰਦਗੀ 'ਚ, ਉਹ ਜਿਹੜਾ ਬੰਦਾ ਸਟੈਂਡ ਲੈਂਦਾ ਵੈ ਉਹਨੇ ਆਪਣੇ ਦਮ 'ਤੇ ਫਿਰ ਜਿੱਤ ਜਾਣਾ ਉਹਨੇ। ਦੇਖੋ ਜੀ ਦੂਜੀ ਵਾਰ ਸਾਈਕਲ ਦਾ ਸਟੈਂਡ ਦੇਖਿਆ ਜੀ, ਦੂਜੀ ਵਾਰ ਜਿਹੜਾ ਸਟੈਂਡ ਲੈਂਦਾ ਆਪਣੇ ਦਮ 'ਤੇ ਜਿੱਤ ਜਾਂਦਾ, ਇਹ ਵੀ ਨਹੀਂ ਹੁੰਦਾ। ਅਸਲ 'ਚ ਕੀ ਆ ਕਿ ਬਹੁਤਾ ਸਾਡੇ ਵਿੱਚ ਸਾਡੇ ਐਜ਼ ਏ ਵੋਟਰ ਜਦੋਂ ਸਾਡੇ 'ਚ ਕਮਜ਼ੋਰੀਆਂ ਨੇ ਨਾ, ਉਹੀ ਕਮਜ਼ੋਰੀਆਂ ਅੱਗੇ ਜਿਹੜੀਆਂ ਲੀਡਰਾਂ 'ਚ ਆਉਂਦੀਆਂ ਨੇ। ਆਪਾਂ ਦਿਮਾਗ ਜਿਹੜਾ ਠਾਹ ਕਰਦਾ ਉੱਥੇ ਪੰਜਾਬ ਜਾਵੜਦਾ, ਉੱਥੇ ਕੀ ਆ ਕਿ ਕੁਛ ਹੋਣ ਡਿਆ ਲੋਕਾਂ ਨੂੰ ਪਤਾ ਵੀ ਆ ਕਿ ਭਾਈ ਆਹ ਵੀ ਚੋਰ ਆ, ਆਹ ਵੀ ਚੋਰ ਆ, ਆਹ ਵੀ ਚੋਰ ਆ, ਹਾਂਜੀ ਫਿਰ ਅੱਖਾਂ ਮੀਟ ਕੇ ਵੋਟਾਂ ਪਾਈ ਜਾਂਦੇ ਨੇ। ਰਾਜਨੀਤੀ ਦਾ ਜਿਹੜਾ ਉਹਨਾਂ ਥਰਡ ਵਰਲਡ ਕੰਟਰੀ ਦੇ ਵਿੱਚ ਇਹ ਆ ਗਿਆ ਕਿ ਤੁਸੀਂ ਚੁਣਨਾ ਬੁਰਾ, ਤੁਹਾਡੇ ਕੋਲ ਚੁਆਇਸ ਹੀ ਇਹ ਆ ਵੀ ਸਾਰੇ ਬੁਰੇ ਨੇ, ਉਹਦੇ ਵਿੱਚੋਂ ਜਿਹੜਾ ਘੱਟ ਬੁਰਾ ਉਹ ਚੁਣ ਲਓ। ਅਸੀਂ ਇਸ ਪੈਰਾਮੀਟਰ 'ਤੇ ਆ ਗਏ ਜੀ। ਪਰ ਇਹਨਾਂ ਮੁਲਕਾਂ ਦੇ ਵਿੱਚ ਇੱਕ ਕੰਪੀਟੀਸ਼ਨ ਹੁੰਦਾ ਸੀ ਵੀ ਚੰਗਿਆਈ ਦਾ, ਬੁਰਾਈ ਦਾ ਨਹੀਂ ਸੀ ਹੁੰਦਾ। ਨੌਲੇਜ ਬਹੁਤ ਆ ਬੰਦੇ ਨੂੰ, ਆ ਬੰਦਾ ਐਗਜ਼ੈਕਟਲੀ ਜੁੜਿਆ ਬਹੁਤ ਆ, ਇਹਨੂੰ ਮੁੱਦਿਆਂ ਦਾ ਬੜਾ ਪਤਾ, ਇਹਨੂੰ ਮੁੱਦਿਆਂ ਦਾ ਪਤਾ, ਜਾਂ ਫਿਰ ਫਲਾਂ ਪਾਰਟੀ ਜਿਹੜੀ ਆ ਉਹ ਲੋਕ ਪੱਖੀ ਪਾਰਟੀ ਆ, ਔਰ ਇਹਦੀਆਂ ਪੋਲਿਸੀਜ਼ ਇਹੋ ਜਿਹੀਆਂ ਹੋਣਗੀਆਂ, ਸਾਡੀ ਇਕਾਨਮੀ ਕਿੱਦਾਂ ਰਨ ਕਰੇਗੀ, ਅਸੀਂ ਉਹ ਸਾਰਾ ਕੁਛ ਜਿਹੜਾ ਜੀ ਇੱਕ ਢੰਗ ਦੇ ਨਾਲ ਉਸ ਤੋਂ ਤਲਾਂਜਲੀ ਦਿੰਦੇ ਜਾ ਰਹੇ ਹਾਂ ਜੀ। ਮੈਂ ਉਹੀ ਕਹਿਣ ਲੱਗਾ ਸੀ ਵੀ ਅਸਲੀਅਤ ਗੱਲ ਜਿਹੜੀ ਹੈਗੀ ਹੈ ਨਾ ਜੀ, ਜਿਹੜੀ ਪਹਿਲਾਂ ਵੀ ਮੈਂ ਕਹਿ ਚੁੱਕਿਆ ਉਹਨੂੰ ਥੋੜ੍ਹਾ ਹੋਰ ਇਲੈਬੋਰੇਟ ਕਰ ਦਿੰਦਾ ਜੀ ਮੈਂ ਜੀ। ਜਦੋਂ ਸਾਡੇ ਪੋਲੀਟਿਕਸ ਦਾ, ਇੱਥੋਂ ਵਾਲੀ ਪੋਲੀਟਿਕਸ ਦਾ ਜੀ ਬਾਹਰਲੀ ਪੋਲੀਟਿਕਸ ਦਾ ਅਸਰ ਪੈਣਾ ਸ਼ੁਰੂ ਹੋਇਆ ਨਾ ਜੀ, ਉਦੋਂ ਦਾ ਇਹ ਕੰਮ ਹੌਲੀ ਹੌਲੀ ਹੋਣਾ ਸ਼ੁਰੂ ਹੋਇਆ ਜੀ ਜੀ। ਮੈਂ ਫਿਰ ਇੱਕ ਵਾਰ ਐਗਜ਼ਾਮਪਲ ਦੇਊਂਗਾ ਜੀ, ਬਾਹਰਲੀ ਪੋਲੀਟਿਕਸ ਦਾ, ਸਾਡੀ ਇੱਥੇ ਦੀ ਪੋਲੀਟਿਕਸ 'ਤੇ ਕਿੰਨਾ ਡਾਇਰੈਕਟਲੀ ਅਸਰ ਹੋਇਆ ਉਹ ਅਸੀਂ ਸਾਡੀਆਂ ਮਿਊਂਸੀਪਲ ਚੋਣਾਂ ਵਿੱਚ ਸ਼ਰਮ ਦੇਖਿਆ ਜੀ ਜੀ। ਉਸ ਤਰ੍ਹਾਂ ਦਾ ਹੀ ਅਸਰ ਈਵਨ ਕਿ ਹੁਣ ਤਾਂ ਨਾਂ ਲੈਂਦੇ ਨੇ ਚਲੋ ਵੱਡੇ ਲੀਡਰ ਆ ਜੀ, ਸਾਡੇ ਜਸਟਿਨ ਟਰੂਡੋ ਜੀ ਗਏ ਉੱਥੇ ਜੀ, ਪ੍ਰਧਾਨ ਮੰਤਰੀ ਬੀਂਗ ਏ ਪ੍ਰਧਾਨ ਮੰਤਰੀ, ਸਾਡੇ ਓਨਰੇਬਲ, ਸਾਡੇ ਬਹੁਤ ਕਹਿੰਦੇ ਹੁੰਦੇ ਆ ਸਤਿਕਾਰਯੋਗ ਪ੍ਰਧਾਨ ਮੰਤਰੀ ਆ ਜੀ, ਉਹ ਇੰਡੀਆ ਗਏ ਜੀ। ਇੰਡੀਆ ਗਏ ਉਹਨਾਂ ਨਾਲ ਕੀ ਵਿਹਾਰ ਕੀਤਾ ਗਿਆ, ਕੀ ਕੁਛ ਕੀਤਾ ਗਿਆ, ਕਿਹੋ ਜਿਹੀਆਂ ਪੁੱਠੀਆਂ 'ਤੇ ਖਬਰਾਂ ਲਾਈਆਂ ਗਈਆਂ, ਕਿਹੋ ਜਿਹੇ ਬੰਦੇ ਉੱਥੇ ਆਪ ਹੀ ਇੰਜੈਕਟ ਕਰਕੇ ਵਿੱਚ ਭੇਜ ਕੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਅੱਤਵਾਦੀ ਹਮਲਾ ਹੋ ਸਕਦਾ, ਫਲਾਣਾ ਹੋ ਸਕਦਾ, ਕੀ ਕੁਛ ਹੋਇਆ ਉੱਥੇ ਆਪਾਂ ਸਾਰੇ ਜਾਣਦੇ ਜੀ, ਆਪਣੇ ਦੱਸ ਸਾਰੇ ਜਾਣਦੇ ਆ। ਉਸ ਤੋਂ ਬਾਅਦ ਫਿਰ ਜੀ ਸੇਮ ਹੀ ਕਿਉਂਕਿ ਲਿਬਰਲ ਪਾਰਟੀ ਦੇ ਪ੍ਰਧਾਨ ਹੈਗੇ ਆ ਜਸਟਿਨ ਟਰੂਡੋ ਜੀ, ਪ੍ਰਧਾਨ ਮੰਤਰੀ ਹੋਣ ਦੇ ਨਾਲ ਨਾਲ, ਅਤੇ ਕੰਜ਼ਰਵੇਟਿਵ ਪਾਰਟੀ ਦੇ ਹੁਣ ਪ੍ਰਧਾਨ ਹੈਗੇ ਸਾਡੇ ਐਡੋਸ਼ੀਅਰ ਜੀ। ਜਦੋਂ ਉਹ ਉੱਥੇ ਜਾਂਦੇ ਆ ਅਤੇ ਉਦੋਂ ਉਹਨਾਂ ਨਾਲ ਕੀ ਵਿਹਾਰ ਹੁੰਦਾ ਜੀ, ਉਸ ਉਹਨਾਂ ਨਾਲ ਕਿਹੋ ਜਿਹੀ ਗੱਲ ਜਾਂਦੀ ਹੈ, ਅਤੇ ਐਂਡਰਿਊ ਸ਼ੀਰ ਜੀ ਇਹ ਕਹਿ ਕੇ ਜਾਂਦੇ ਇੱਥੇ ਵੀ ਜੋ ਉੱਥੇ ਉਹ ਟਰੂਡੋ ਕੰਮ ਖਰਾਬ ਕਰਕੇ ਆਇਆ ਮੈਂ ਉਹਨੂੰ ਠੀਕ ਕਰਨ ਦੇ ਲਿਆ। ਇੱਕ ਹੋਰ ਚੀਜ਼ ਵੀ ਆ ਜੀ, ਠੀਕ ਹੈ ਜੀ, ਉਹ ਇਹ ਜਿਹੜੀਆਂ ਗੱਲਾਂ ਨਾ ਜੀ, ਇਹ ਗੱਲਾਂ ਨੇ ਸਾਨੂੰ ਤਕਰੀਬਨ ਤਕਰੀਬਨ ਮਾੜਾ ਮੋਟਾ ਚਲਣਾ ਪੈਣਾ ਤਾਂ ਸ਼ੁਰੂ ਹੋ ਗਿਆ ਸੀ ਭਾਈ, ਇਹ ਜਿਹੜਾ ਇਹ ਜਿਹੜੇ ਇਹੋ ਜਿਹੇ ਬਿਆਨ ਆ ਰਹੇ ਆ, ਜਿਹੋ ਜਿਹੇ ਬੰਦੇ ਉਹਨਾਂ ਨੇ ਜਾ ਕੇ ਜਿਹੋ ਜਿਹੇ ਨੇਤਾਵਾਂ ਨੂੰ ਉੱਥੇ ਮਿਲੇ ਆ, ਜਿਹੋ ਜਿਹੀ ਉੱਥੇ ਬਿਆਨਬਾਜ਼ੀ ਉਹਨਾਂ ਨੇਤਾਵਾਂ ਵੱਲੋਂ ਹੋਈ ਹੈ, ਜਾਂ ਜਿਹੜੇ ਪਾਰਟੀਆਂ ਦੇ ਪਿੱਛੇ ਲੱਗ ਜਿਹੜੇ ਬੰਦੇ ਉਹਨਾਂ ਵੱਲੋਂ ਜਿਹੋ ਜਿਹੀ ਬਿਆਨਬਾਜ਼ੀ ਹੋਈ ਹੈ, ਉਹਦਾ ਅਸਰ ਹੌਲੀ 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 ਗਾਂਹ ਨਿਕਲਣਾ, ਅਤੇ ਉਹੀ ਅਸਰ ਨਿਕਲ ਰਿਹਾ ਹੁਣ ਜੀ ਆਹ ਜਿਹੜਾ ਜੋ ਕੁਛ ਹੁਣ ਹੋ ਰਿਹਾ ਨਾ ਜੀ, ਵੀ ਬੰਦਾ ਪੱਟ ਕੇ ਗਿਆ, ਉਹਨੂੰ ਕੱਟ ਕੇ ਉਹ ਲਾਤਾ, ਉਹਨੂੰ ਕੱਟ ਕੇ ਉਹ ਲਾਤਾ, ਫਲਾਣੇ ਬੰਦਾ ਇੱਥੇ ਰੱਖਣਾ, ਫਲਾਣਾ ਬੰਦਾ ਇੱਥੇ ਅੱਗੇ ਨਹੀਂ ਆਉਣ ਦੇਣਾ, ਉਹ ਸਾਰਾ ਉਸ ਮੈਂ ਉਹਦੇ ਵਿੱਚ ਸਾਰੇ ਦਾ ਸਾਰਾ ਜਿਹੜਾ ਦੋਸ਼ ਜਿਹੜਾ ਉਹ ਪਾਰਟੀਆਂ ਨੂੰ ਵੀ ਦੇਣਾ ਨਹੀਂ ਚਾਹਾਂਗਾ, ਕਿਉਂਕਿ ਜਿਹੜੇ ਸਾਡੇ ਵੀ ਨੇ ਨਾ, ਮੈਂ ਉਹੀ ਕਹਿ ਰਿਹਾ ਜੀ, ਸਾਡੇ ਵੀ ਜਿਹੜੇ ਦੁੱਧ ਧੋਤੇ ਨਹੀਂ, ਗੱਲ ਕੀ ਆ ਕਿ ਜਦੋਂ
ਜਦੋਂ ਤਾਂ ਹੁੰਦਾ ਆ ਵੋਟਾਂ ਲੈਣ ਦੀ ਵਾਰੀ, ਹਾਂਜੀ, ਉਦੋਂ ਤਾਂ ਹਰ ਆਮ ਬੰਦੇ ਦੇ ਮੋਹਰੇ ਹੱਥ ਜੋੜਨੇ ਆ ਜੀ, ਹਾਂਜੀ, ਕਿ ਭਾਈ ਮੈਂ ਤੁਹਾਨੂੰ ਜਾ ਕੇ ਰੀਪ੍ਰਜੈਂਟ ਕਰਨਾ। ਐਸ ਸੂਨ ਐਜ਼ ਉਹ ਜਿੱਤ ਜਾਂਦੇ ਨੇ ਤੇ ਫਿਰ ਜਾ ਕੇ ਉਹਨਾਂ ਦੀ ਬੁੱਕਲ 'ਚ ਬਹਿੰਦੇ ਨੇ ਜਿੱਥੋਂ ਚੈੱਕ ਵੱਡਾ ਆਉਣਾ, ਹਾਂਜੀ, ਜਿੱਥੋਂ ਡੋਨੇਸ਼ਨ ਵੱਡੀ ਆਉਣੀ। ਬਿਲਕੁਲ ਜੀ, ਡੋਨੇਸ਼ਨਾਂ ਦੇ ਬਾਰੇ ਮੁੜ ਕੇ ਜਾ ਕੇ ਫਿਰ ਦੁਬਾਰਾ, ਭਾਵੇਂ ਉਹ ਇਹ ਨਹੀਂ ਦੇਖਦੇ ਵੀ ਇਸ ਬੰਦੇ ਦਾ ਜਿਹੜਾ ਚੈੱਕ ਦੇ ਰਿਹਾ ਮੈਨੂੰ ਇਹਨੇ ਕਮਾਏ ਕਿੱਦਾਂ, ਇਹ ਜਿਹੜਾ ਤਲਾਟ ਬਣਿਆ ਫਿਰਦਾ ਆ, ਇਹ ਇਹਦੇ ਪੈਸੇ ਜਿਹੜੇ ਆ ਉਹ ਆਏ ਕਿੱਥੋਂ, ਲੋਕਾਂ ਦਾ ਖੂਨ ਚੂਸ ਕੇ ਜਾਂ ਫਿਰ ਗਲਤ ਚੀਜ਼ਾਂ ਦਾ ਕਰਕੇ ਤਾਂ ਨਹੀਂ ਆਏ, ਜਾਂ ਫਿਰ ਇਹਦਾ ਬੰਦੇ ਦਾ ਪਿਛੋਕੜ ਕੀ ਆ, ਜਿਹੜਾ ਬੰਦਾ ਪੈਸੇ ਦਿੰਦਾ ਉਹਨੂੰ ਚੁੱਕ ਕੇ ਬਿਠਾ ਦਿਓ ਜਹਾਜ਼ ਦੇ ਵਿੱਚ। ਤੁਸੀਂ ਦੂਰ ਨਾ ਜਾਓ ਜੀ, ਮੈਂ ਆਪਦੀ ਐਗਜ਼ਾਮਪਲ ਦੇ ਦਿੰਦਾ ਜੀ, ਜੀ ਆਪਾਂ ਕਿਸੇ ਦੀ ਐਗਜ਼ਾਮਪਲ ਕਾਹਨੂੰ ਦੇਣੀ ਹੈ। ਪਹਿਲਾਂ ਬੜਾ ਕੰਮ ਕੀਤਾ ਜੀ, ਚਲੋ ਪਾਰਟੀ ਦਾ ਮੈਂਬਰ, ਅੱਜ ਤੱਕ ਕਿਸੇ ਦਾ ਮੈਂਬਰ ਨਹੀਂ ਬਣਿਆ, ਚਲੋ ਰੱਬ ਵਾਲੇ ਮਿਹਰ ਆ ਵੀ ਭਾਈ ਇਸ ਕੰਮ 'ਚ ਨਹੀਂ ਪਏ ਵੀ ਨਾ ਕਿਸੇ ਪਾਰਟੀ ਦਾ ਮੈਂਬਰ ਬਣਿਆ ਜੀ, ਮੈਂ ਨਾ ਅੱਜ ਤੱਕ ਕਿਸੇ ਗੁਰਦੁਆਰਾ ਮੈਂਬਰ ਬਣਿਆ ਜੀ, ਜੀ ਉਦੋਂ ਬੜਾ ਕੰਮ ਕੀਤਾ ਜੀ, ਕਿਉਂਕਿ ਜਸਨ ਟੂਡੋ ਸਾਹਿਬ ਨਹੀਂ ਆਏ ਸੀਗੇ, ਜਸਟਿਨ ਟੂਡੋ ਜੀ ਆਏ ਆ ਜੀ, ਉਹਨਾਂ ਵਾਸਤੇ ਬੜਾ ਚਲੋ ਡੋਰ ਲੋਕਿੰਗ ਵੀ ਕੀਤੀ ਜੀ, ਜਿੰਨੇ ਕੁ ਆਪਣੇ ਮਿੱਤਰ ਪਿਆਰਾਂ ਨੂੰ ਕਹਿਣਾ ਸੀ ਕਿਹਾ ਵੀ ਬੜਾ ਕੁਛ ਕੀਤਾ ਜੀ। ਉਦੋਂ ਟੂਡੋ ਸਾਹਿਬ ਕਿਤੇ ਆਉਂਦੇ ਸੀ, ਸਪੈਸ਼ਲ ਇਨਵੀਟੇਸ਼ਨ ਆਉਂਦੀ ਹੁੰਦੀ ਸੀ, ਭਾਈ ਟੂਡੋ ਸਾਹਿਬ ਆ ਰਹੇ ਆ, ਤੁਸੀਂ ਉੱਥੇ ਤੁਹਾਡੀ ਹਾਜ਼ਰੀ ਜ਼ਰੂਰੀ ਹੈ, ਚਲੋ ਉਹਨੂੰ ਟੂਡੋ ਸ਼ਕਤ ਦੇਖ ਲਈ ਸੀ, ਖੁਸ਼ ਹੋਈਦਾ ਸੀ ਵੀ ਹਾਂ ਜੀ ਪ੍ਰਧਾਨ ਮੰਤਰੀ ਨੂੰ ਦੇਖ ਲਿਆ ਜੀ, ਉੱਥੇ ਕਿਤੇ ਗੱਲਬਾਤ ਹੋਣੀ, ਕਿਤੇ ਆਟੋ ਜਾਣਾ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ, ਉੱਥੇ ਵੀ ਇਨਵੀਟੇਸ਼ਨ ਸਪੈਸ਼ਲ ਆ ਜਾਣਾ, ਈਮੇਲ ਆ ਜਾਣੀ, ਬੜੇ ਖੁਸ਼ ਹੋਣਾ ਜੀ। ਹੁਣ ਹੌਲੀ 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 ਉਹ ਤੁਹਾਡੇ ਲਈ ਗੱਲ ਠੀਕ ਹੈ ਜੀ, ਹੁਣ ਇਹ ਕੰਮ ਹੋ ਗਿਆ ਇੱਥੇ ਟੂਡੋ ਸਾਹਿਬ, ਥੋੜ੍ਹੇ ਦਿਨਾਂ ਬਾਅਦ ਕਿਤੇ ਕਿਹੜਾ ਫੰਡਰੇਜ਼ ਕਰਦਾ, ਕਿਤੇ ਕੌਣ ਫੰਡਰੇਜ਼ ਕਰਦਾ, ਕਿਤੇ ਕੁਛ ਕਰਦਾ, ਉਹਨਾਂ ਨੂੰ ਪਤਾ ਵੀ ਇਹ ਬੰਦਿਆਂ ਨੇ ਜਿਹੜੇ ਬੰਦੇ ਪੈਸੇ ਦੇਣ ਵਾਲੇ ਹੈਗੇ ਆ, ਜਿਹੜੇ ਬੰਦੇ ਕਿਤੇ ਪਬਲਿਕ ਵਿਜਰਦੇ ਨਹੀਂ ਜੀ, ਉਹਨਾਂ ਬੰਦਿਆਂ ਨੂੰ ਪੈਸੇ ਦੇ ਕੇ ਭਾਈ ਤੁਹਾਡੀ ਨਾਲੇ ਮਾਨਤਾ ਕਰਾਉਣੇ, ਨਾਲੇ ਟੂਡੋ ਸਾਹਿਬ ਨੂੰ ਫੋਟੋ ਖਿਚਾਉਂਦੇ ਆ, ਉਹ ਬੰਦੇ ਹਰ ਤਰ੍ਹਾਂ ਮੂਹਰੇ ਹੁੰਦੇ ਜੀ, ਅਤੇ ਫੰਡ ਲੈ ਕੇ ਵੀ ਚਲੋ ਜੇ ਮਾੜਾ ਮੋਟਾ ਦਿੱਤਾ ਕਿਸੇ ਨੂੰ ਤਾਂ ਜੀ, ਉਹ ਕਿਤੇ ਈਮੇਲ ਵੀ ਕਿਤੇ ਆ ਜੀ, ਕਿਤੇ ਪਤਾ ਨਹੀਂ ਲੱਗਦਾ ਜੀ, ਮਹਾਰਾਜ ਜੇ ਤੁਸੀਂ ਟੇਬਲ ਨਹੀਂ ਲੈਂਦੇ, ਜੇ ਤੁਸੀਂ ਪੈਸੇ ਨਹੀਂ ਖਰਚਦੇ ਨਾ, ਉਹ ਤੁਹਾਨੂੰ ਬੁਲਾ ਕੇ ਰਾਜੀ ਨਹੀਂ। ਬਿਲਕੁਲ ਜੀ, ਉਹ ਪਹਿਲੀਆਂ ਚ ਹੁੰਦਾ ਸੀਗਾ ਵੀ ਤੁਹਾਡਾ ਬਰਥਡੇ ਆ ਤੇ ਤੁਹਾਡੇ ਘਰੇ ਚਿੱਠੀ ਆਈ ਆ ਵਿੱਚ ਪ੍ਰਧਾਨ ਮੰਤਰੀ ਦੇ ਸਾਰੇ ਟੱਬਰ ਦੀ ਫੋਟੋ ਵਾਲਾ ਕਾਰਡ ਤੇ ਤੁਹਾਨੂੰ ਲਿਖਿਆ ਜੀ ਹੈਪੀ ਬਰਥਡੇ, ਤੇ ਤੁਸੀਂ ਖੁਦ ਬੜਾ ਮਾਣ ਮਹਿਸੂਸ ਕਰਦੇ ਹੋ ਯਾਰ ਵੀ ਦੇਖੋ ਕੇਸ ਵਧੀਆ ਮੁਲਕ ਦੇ ਵਿੱਚ ਆਇਆ ਵੀ ਇਸ ਮੁਲਕ ਦਾ ਪ੍ਰਧਾਨ ਮੰਤਰੀ ਸਾਨੂੰ ਬਰਥਡੇ ਵਿਸ਼ ਕਰ ਰਿਹਾ ਜੀ। ਮੈਨੂੰ ਯਾਦ ਆ ਕਿ ਆਪਣੇ ਹਰਬ ਹੋਰੀ ਜਿਹੜੇ ਧਾਲੀਵਾਲ ਹੋਰੀ, ਉਹਨਾਂ ਦਾ ਮੈਨੂੰ ਕਾਰਡ ਜਿਹੜਾ ਜੀ ਹਰ ਬਰਥਡੇ ਦੇ ਉੱਪਰ ਆਉਂਦਾ ਹੁੰਦਾ ਸੀ, ਕਿਉਂਕਿ ਮੈਂ ਲਿਬਰਲ ਪਾਰਟੀ ਦੇ ਮੈਂਬਰ ਸੀ, ਡੇਟ ਆਫ ਬਰਥ ਉੱਥੇ ਗਈ ਹੁੰਦੀ ਹੈ ਜੀ, ਉਦੋਂ ਉੱਜਲ ਦਸਾਂਝ ਹੋਰੀ ਜਿੰਨੇ ਚਿਰ ਰਹੇ ਆ ਜੀ, ਉਹਨਾਂ ਦਾ ਕਾਰਡ ਜਿਹੜਾ ਆਉਂਦਾ ਹੁੰਦਾ ਸੀ। ਈਵਨ ਤੋਂ ਬਾਅਦ ਜੋ ਰਿਫੋਰਮ ਬਣੀ ਹੈ ਨਾ, ਪਤਾ ਨਹੀਂ ਕਿੱਥੋਂ ਈਵਨ ਗੁਰਮੰਤ ਗਰੇਵਾਲ ਹੋਰੀ ਜੀ ਉਹ ਵਿਸ਼ ਭੇਜਦੇ ਰਹੇ ਆ ਜੀ ਇੱਥੋਂ ਵਾਲਿਆਂ ਦਾ ਜਿਹੜਾ ਜੀ ਮੈਂ ਹੁਣ ਹੁੰਦਾ ਜੀ। ਹਾਂਜੀ ਬਿਲਕੁਲ ਜੀ, ਸੋ ਉਹ ਉਹ ਕਰਦੇ ਨੇ ਜੀ, ਪਰ ਜਦੋਂ ਫਿਰ ਆਹ ਸਾਰਾ ਕੁਛ ਇਹ ਵੋਟਾਂ ਤੋਂ ਪਹਿਲਾਂ ਪਹਿਲਾਂ ਵੈਸੇ ਹੁੰਦਾ, ਬਾਅਦ ਵਿੱਚ ਜਿਹੜਾ ਹੁਣ ਕਲਚਰ ਇੱਕ ਡਿਵੈਲਪ ਹੋ ਗਿਆ ਉਹਦੇ ਵਿੱਚ ਤਾਂ ਇਹ ਆ ਵੀ ਜੇ ਭਾਈ ਤੁਸੀਂ ਦਵਾਨੀ ਚਵਾਨੀ ਦਿੰਦੇ ਹੋ ਤੁਹਾਨੂੰ ਉਹਨਾਂ ਫੰਡ ਰੇਜ਼ ਦੇ ਉੱਪਰ, ਤੁਹਾਡਾ ਕੋਈ ਬਿਜ਼ਨਸਮੈਨ ਯਾਰ ਦੋਸਤ ਆ ਉਹਨੇ ਇੱਕ ਟੇਬਲ ਜਿਹੜਾ ਲਿਆ ਆ, ਹਾਂਜੀ, ਉਹ ਕਹਿੰਦਾ ਵੀ ਹੁਣ ਮੈਂ 10 ਬੰਦੇ ਆਪਣੀਆਂ ਕੁਰਸੀਆਂ 'ਤੇ ਜਾ ਕੇ ਬਿਠਾਉਣੇ, ਉਹ ਤੁਹਾਨੂੰ ਫੋਨ ਕਰਕੇ ਲੈ ਜਾਵੇ ਵੀ ਭਾਈ ਮੇਰੇ ਕੋਲ ਟਿਕਟ ਹੈਗੀ ਆ ਤੁਸੀਂ ਆ ਜਾਓ, ਇਹ ਤਾਂ ਆਪਣੇ ਵਰਗਾ ਬੰਦਾ ਉੱਥੇ ਚੱਲ ਜਾਂਦਾ, ਨਹੀਂ ਤਾਂ ਉਹ ਤੁਹਾਨੂੰ ਸੱਦ ਕੇ ਰਾਜੀ ਨਹੀਂ ਵੀ ਤੁਹਾਡੇ ਕੋਲੋਂ ਦਵਾਨੀ ਆਉਣੀ ਨਹੀਂ, ਤੁਹਾਨੂੰ ਅਸੀਂ ਕਰਨਾ ਕੀ ਆ ਉੱਥੇ। ਬਿਲਕੁਲ ਜੀ, ਪਰ ਉਹਦੇ ਵਿੱਚ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਜੀ, ਜੀ ਸਾਰੇ ਦਰਸ਼ਕਾਂ ਨੂੰ ਵੀ ਕਹਿਣਾ ਚਾਹੂੰਗਾ, ਜੇ ਸਿਰਫ ਤੁਹਾਨੂੰ ਵੋਟਾਂ ਵੇਲੇ ਤੁਹਾਨੂੰ ਆ ਕੇ ਬੁਲਾਉਂਦੇ ਭਾਈ ਵੀ ਹੁਣ ਤੁਹਾਡੀ ਲੋੜ ਹੈ, ਅੱਗੋਂ ਪਿੱਛੋਂ ਤੁਹਾਡੀ ਲੋੜ ਨਹੀਂ, ਤੁਹਾਨੂੰ ਕੋਈ ਲੋੜ ਨਹੀਂ, ਤੁਹਾਨੂੰ ਤੁਹਾਡੀ ਕੋਈ ਜੀ ਨਹੀਂ ਕਰਦਾ ਪ੍ਰਧਾਨ ਮੰਤਰੀ ਨੂੰ ਮਿਲਣ ਨੂੰ, ਤੁਹਾਡਾ ਕੋਈ ਜੀ ਨਹੀਂ ਕਰਦਾ ਆਪਦੇ ਮੈਂਬਰ ਪਾਰਲੀਮੈਂਟ ਮਿਲਣ ਨੂੰ, ਉਹਦਾ ਕੰਪਲੇਂਟ ਕਰਨ ਨੂੰ, ਉਹਨੂੰ ਸਵਾਲ ਕਰਨ ਨੂੰ, ਅਤੇ ਫਿਰ ਜੇ ਤੁਸੀਂ ਉਹੀ ਪਿਛ ਲੱਗ ਬਣ ਕੇ ਰਹਿਣਾ ਤਾਂ ਫਿਰ ਜੋ ਕੁਛ ਹੋ ਜਾਂਦਾ ਫਿਰ ਠੀਕ ਹੀ ਹੋ ਰਿਹਾ ਜੀ। ਮੇਰਾ ਇੱਕ ਸਿੱਧਾ ਸਵਾਲ ਹੋਰ, ਕਿਉਂਕਿ ਆਪਣੇ ਕੋਲ ਸਮਾਂ ਉਹਨਾਂ ਘੱਟ ਆ, ਆਪਾਂ ਵਿਸ਼ੇ ਤੋਂ ਸੱਜੇ ਖੱਬੇ ਵੀ ਤੁਰ ਪਏ ਹਾਂ, ਮੇਰਾ ਸਵਾਲ ਇਹ ਆ ਕਿ ਜੋ ਇਹ ਰਵੱਈਆ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਨੇ ਅਪਣਾਇਆ ਇਹਨਾਂ ਨੋਮੀਨੇਸ਼ਨ ਦੇ ਵਿੱਚ ਜੋ ਕੁਝ ਵਾਪਰਿਆ, ਖਾਸ ਕਰਕੇ ਜਿਹੜੀਆਂ ਆਹ ਦੋ ਚੀਜ਼ਾਂ ਨੇ, ਜਦੋਂ ਇਹ ਮਨਾਂ ਦੇ ਵਿੱਚ ਜਿਸ ਵਜ੍ਹਾ ਕਰਕੇ ਆਪਾਂ ਵੀ ਗੱਲਬਾਤ ਕਰ ਰਹੇ ਹਾਂ ਕਿ ਭਾਈ ਇੱਕ ਇਹ ਭਾਵਨਾ ਜਿਹੜੀ ਆ ਉਹ ਪਣਪ ਰਹੀ ਆ ਵੀ ਇਹ ਪਾਰਟੀ ਜਿਹੜੀ ਆ ਉਹ ਸਾਡੇ ਲਈ ਨਹੀਂ, ਇਹਦਾ ਕੀ ਨੁਕਸਾਨ ਹੋਵੇਗਾ? ਪਹਿਲਾਂ ਮੈਂ ਜਗਤਾਰ ਜੀ, ਇਹਦੇ ਵਿੱਚ ਨੁਕਸਾਨ ਕੀ ਆ, ਫਾਇਦਾ ਕੀ ਹੈ ਜੀ? ਫਾਇਦਾ ਹੋ ਗਿਆ NDP ਨੂੰ, ਹੁਣ ਕੀ ਹੈਗਾ ਕਿ ਜਿਹੜੇ ਲੋਕ ਲਿਬਰਲ ਤੋਂ ਨਾਰਾਜ਼ ਨੇ, PC ਆਪ ਬੜਿਆਂ ਨੂੰ ਨਾਰਾਜ਼ ਕਰ ਰਹੀ ਹੈਗੀ ਹੈ ਜੀ, ਜਗਮੀਤ ਸਿੰਘ ਬੀਂਗ ਲੀਡਰ ਆਫ ਦਾ ਪਾਰਟੀ, ਜਾਂ ਕੰਸਿਡਰ ਕਿ ਉਹ ਪਾਰਟੀ ਇੱਕ ਡਿਫਰੈਂਟ ਕਮਿਊਨਿਟੀ ਦੇ ਬੰਦੇ ਨੂੰ ਆਪਦਾ ਲੀਡਰ ਵੀ ਚੁਣ ਸਕਦੀ ਹੈਗੀ ਹੈ ਜੀ, ਅਤੇ ਜਾਂ ਉੱਥੇ ਬੰਦਾ ਚੁਣਿਆ ਗਿਆ ਵਾ ਆਪਦੀ ਕਾਬਲੀਅਤ ਕਰਕੇ, ਅਤੇ ਹੁਣ ਆਪਣੇ ਜਿਹੜੇ ਬੰਦੇ ਇੱਧਰੋਂ ਹਟੇ ਆ ਨਾ ਜੀ, ਦੇਖਣਾ ਹੁਣ ਅਗਲੀ ਵਾਰ ਜੋ ਵੋਟਾਂ ਆਉਣਗੀਆਂ ਨਾ, ਬਹੁਤ ਲੋਕਾਂ ਨੇ NDP ਦੀ
ਜਿਹੜੀ ਮੁੱਦੇ ਤੇ ਆਪਾਂ ਜਿਸ ਕਰਕੇ ਇਕੱਠੇ ਹੋਏ ਆ, ਜਿਹੜੀ ਨੋਮੀਨੇਸ਼ਨ ਉਹਨਾਂ ਨੇ ਉਹਨਾਂ ਨੂੰ ਬਾਹਰ ਕੱਢ ਕੇ ਮਾਰਿਆ ਜੀ ਉਸ ਗੱਲ ਤੋਂ, ਇੱਕ ਤਾਂ ਗੱਲ ਮੈਂ ਬੜੀ ਸਪਸ਼ਟ ਅੱਜ ਦੀ ਡੇਟ ਦੇ ਵਿੱਚ ਮੈਂ ਸਪਸ਼ਟ ਹਾਂ ਜੀ ਇਸ ਗੱਲੋਂ ਵੀ ਉੱਥੋਂ ਨਵਦੀਪ ਬੈਂਸ ਜੀ ਨੂੰ ਚੈਲੇਂਜ ਨਹੀਂ ਦੇ ਸਕੂਗਾ ਕੋਈ ਜੀ, ਕੋਈ ਵੀ ਨਹੀਂ ਜੀ, ਪਾਂ ਪਾਸਕ ਵੀ ਨਹੀਂ ਉਹਨਾਂ ਦੇ, ਠੀਕ ਹੈ ਜੀ। ਈਵਨ ਕਿ ਮੈਂ ਅੱਜ ਹੀ ਕੁਛ ਬੰਦੇ ਇਹੋ ਜਿਹੇ ਸਿਹਰਤ ਬੰਦਿਆਂ ਨਾਲ ਮੇਰੀ ਫੋਨ 'ਤੇ ਗੱਲਬਾਤ ਹੋਈ ਹੈ, ਜਿਹੜੇ ਬੰਦੇ ਚਾਹੁੰਦੇ ਸੀ ਭਾਈ ਬੋਲ ਦਸਾਂ ਜਾਵੇ ਉਹਦੇ ਨਾਲ ਖੜਾਂਗੇ, ਹੁਣ ਉਹ ਸ਼ਰੇਆਮ ਕਹਿ ਰਹੇ ਜੀ, ਉਹ ਕਹਿੰਦੇ ਵੀ ਜੋ ਮਰਜ਼ੀ ਹੋ ਜਾਵੇ ਜੀ, ਸਾਡੀ 100% ਸਾਡੀ ਵੋਟ ਵੀ ਉਹਦੇ ਨਾਲ, ਸਾਡੀ ਸਪੋਰਟ ਵੀ ਉਹਦੇ ਨਾਲ, ਸਾਡਾ ਪੈਸਾ ਵੀ ਜੀ, ਅਸੀਂ ਡੋਰ ਨੋਕ ਵੀ ਕਰਾਂਗੇ, ਸਭ ਕੁਛ ਕਰਾਂਗੇ ਵੀ ਨਵਦੀਪ ਬੈਂਸ ਨੂੰ ਹਰਨ ਦੇਣਾ ਉੱਥੋਂ ਜੀ, ਬਿਲਕੁਲ ਜੀ। ਇਸ ਗੱਲ ਕਰਕੇ ਲੋਕ ਗੁੱਸੇ ਹੋਏ ਆ ਜੀ। ਦੂਜੀ ਗੱਲ ਜੀ, ਜਿਹੜੀ ਆਹ ਰਿਫਟ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਮਿਊਨਿਟੀਆਂ ਦੀ ਆਪਸ ਵਿੱਚ, ਉਹਦੇ ਕਰਕੇ ਮੈਨੂੰ ਲੱਗੀ ਜਾਂਦਾ ਜੀ ਵੀ ਠੀਕ ਹੈ NDP ਨੂੰ ਫਾਇਦਾ ਹੋਊਗਾ, ਪਰ NDP ਕੋਲ ਕੋਈ ਇਹੋ ਜਿਹੇ ਕੋਈ ਸਟਰੋਂਗ ਕੈਂਡੀਡੇਟ, ਇਹੋ ਜਿਹੇ ਕੋਈ ਚਿਹਰੇ ਉੱਭਰ ਕੇ ਸਾਹਮਣੇ ਨਹੀਂ ਆਏ ਜਿਹੜੀਆਂ ਮਾਫ ਕਰਨਾ ਬ੍ਰੈਂਪਟਨ ਈਸਟ ਤੋਂ ਸਿਮਰ ਸੰਧੂ ਸੀ, ਹਾਂਜੀ, ਸਿਮਰ ਸੰਧੂ ਨੂੰ ਐਨ ਮੌਕੇ ਦੇ ਉੱਪਰ ਆ ਕੇ ਬੈਕਅਪ ਕਰ ਲਿਆ ਗਿਆ, ਬਿਲਕੁਲ ਜੀ, ਉਹਦਾ ਕਿਹੋ ਜਿਹਾ ਪ੍ਰਭਾਵ ਹੋਇਆ, ਬਿਲਕੁਲ, ਨਹੀਂ ਜੇ ਸਿਮਰ ਉੱਥੇ ਰਹਿੰਦਾ ਜੀ ਕੱਲੀ ਉਹ ਸੀਟ ਨਹੀਂ ਜੀ, ਸਾਰੀ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਸੀਗੀਆਂ ਉਹ PC ਪਾਰਟੀ ਨੂੰ ਜਾਣੀਆਂ ਸੀ, ਉਹ PC ਪਾਰਟੀ ਨੂੰ ਜਾਣੀਆਂ ਸੀ, ਉੱਥੇ ਫਿਰ ਇੱਕ ਮਾਹੌਲ ਬਣਿਆ। ਔਰ ਖਾਸ ਤੌਰ ਦੇ ਉੱਪਰ ਜੇ ਆਪਾਂ ਜਿੱਥੋਂ ਅਮਰਜੋਤ ਜਿੱਤਿਆ ਜੀ, ਹਾਂਜੀ, 490 ਵੋਟਾਂ ਦੇ ਫਰਕ ਦੇ ਨਾਲ ਜਗਰੂਪ ਸਿੰਘ ਹਾਰਿਆ ਜੀ, ਔਰ ਜੇ ਕਿਉਂਕਿ ਉਹਨਾਂ ਦੀ ਵੀ ਜਿਹੜੀ ਨੋਮੀਨੀ ਉੱਥੇ ਵੀ NDP ਨੇ ਇਹ ਗਲਤੀ ਕੀਤੀ ਸੀ ਵੀ ਉਹਨਾਂ ਨੂੰ ਬਹੁਤ ਲੇਟ ਉੱਥੋਂ ਕੈਂਡੀਡੇਟ ਬਣਾਇਆ ਗਿਆ, ਬਿਲਕੁਲ, ਜੇ ਕਿਤੇ ਉਹ ਹੀ 10-15 ਦਿਨ ਜਗਰੂਪ ਸਿੰਘ ਹੋਰਾਂ ਕੋਲ ਹੁੰਦੇ ਨਾ ਤੇ ਉੱਥੋਂ ਜਦੋਂ ਕਿ PC ਦੀ ਹਨੇਰੀ ਸੀਗੀ, ਹਾਂਜੀ, ਉੱਥੋਂ ਵੀ PC ਜਿਹੜੀ ਆ ਮਸੀਂ ਘੀਸੀਆਂ ਕਰਕੇ ਜਿੱਤੀ ਹੈ ਜੀ। ਮੈਂ ਉਹੀ ਗੱਲ ਕਰ ਸਕਦਾ ਵੀ ਇਹ ਜਿਹੜੀ ਲੜਾਈ ਹੈ ਨਾ ਜੀ, ਇਸ ਇਹੋ ਜਿਹੀਆਂ ਹਰਕਤਾਂ ਕਰਕੇ ਇਹ ਕਮਿਊਨਿਟੀ ਲੜਾਈ ਨਾ ਬਣ ਜਾਵੇ, ਜੇ ਇਹੋ ਜਿਹੀ ਲੜਾਈ ਬਣੂਗੀ ਤੇ ਫਿਰ ਮੈਨੂੰ ਨਹੀਂ ਲੱਗਦਾ ਕਿਤੇ PC ਜਿਹੜਾ ਕੰਜ਼ਰਵੇਟਿਵ ਪਾਰਟੀ ਹੈਗਾ ਕਿਤੇ ਵੀ ਪੀਲ ਰੀਜਨ ਦੇ ਵਿੱਚ, ਖਾਸ ਕਰਕੇ ਬ੍ਰੈਂਪਟਨ ਜਾਂ ਬ੍ਰੈਂਪਟਨ ਨਾਲ ਲੱਗਦੇ ਮਿਸਿਸਾਗਾ ਦੇ ਵਿੱਚ ਜੀ ਕੋਈ ਇਹੋ ਜਿਹਾ ਅਸਰ ਪਾ ਸਕਣਗੇ ਜੀ, ਇਹਦਾ ਨੁਕਸਾਨ ਪਾਰਟੀ ਨੂੰ ਹੋਊਗਾ ਜੀ, 100% ਹੋਊਗਾ, ਸਿੱਧੇ ਹੋ ਜਾਏ ਜਾਂ ਅਸਿੱਧੇ ਤੌਰ 'ਤੇ ਹੋ ਜਾਏ। ਜੇ ਇਹ ਸੋਚਦੇ ਹੈਗੇ ਭਾਈ ਇੱਦਾਂ ਕੁਛ ਲੋਕ, ਕੁਛ ਸਿਰਫ ਲੋਕ, ਮੈਂ ਵਾਰ ਵਾਰ ਕਹੂੰਗਾ, ਕੁਛ ਸਿਰਫ ਲੋਕ ਇਹ ਸੋਚਦੇ ਆ ਵੀ ਅਸੀਂ ਕਮਿਊਨਿਟੀਆਂ ਵਿੱਚ ਪਾਲਾ ਪਾ ਕੇ ਅਤੇ ਅਸੀਂ ਆਪਦੇ ਬੰਦੇ ਕਾਮਯਾਬ ਕਰਕੇ ਪਤਾ ਨਹੀਂ ਕਿੱਡੀ ਵੱਡੀ ਪਾਵਰ ਇਕੱਠੀ ਕਰ ਲਵਾਂਗੇ ਜੀ, ਲੋਕ ਹੁਣ ਬੜੇ ਸਿਆਣੇ ਜੀ ਇਹ ਗੱਲਾਂ ਸਮਝਦੇ ਆ, ਬਾਕੀ ਜੇ ਲੋਕ ਨਹੀਂ ਸਮਝਦੇ, ਜੇ ਕੋਈ ਮਾੜਾ ਮੋਟਾ ਭਰਮ ਹੈ ਉਹ ਅਸੀਂ ਇਹੋ ਜਿਹੀ ਗੱਲਾਂ ਬਾਤਾਂ ਕਰਕੇ ਲੋਕਾਂ ਨੂੰ ਜਾਗਰੂਕ ਕਰਦੇ ਰਹਾਂਗੇ ਜੀ, ਇੱਕ ਅਸਲ ਚੀਜ਼ ਸਾਡਾ ਇਹ ਫਰਜ਼ ਬਣਦਾ, ਬਿਲਕੁਲ ਜੀ, ਹਾਂਜੀ, ਅਸਲ 'ਚ ਕੀ ਹੈ ਜੀ, ਅਸਲ ਚੀਜ਼ ਇੱਕ ਇਹ ਵੀ ਹੈ ਜੀ ਕਿ ਜਿਹੜੇ ਬੰਦੇ ਇਹ ਆਸ ਲਾਈ ਫਿਰਦੇ ਆ ਵੀ ਸਾਡਾ ਵੀ ਕਿਤੇ ਦਾ ਲੱਗੂ, ਜਿਹਦੇ ਨਾਲ ਵਿਆਹ ਪਿਆ ਹੈ ਉਹੀ ਲਾਉਂਦਾ ਦਾ ਪਿਆ ਹੈ, ਘੋੜਾ ਵੀ ਤੇ ਉਧਰ ਜਾਂਦਾ ਜਿੱਧਰ ਮਿੱਤਰੋ ਘਾਹ ਪਿਆ ਹੈ। ਅਸਲ ਕੀ ਆ ਵੀ ਹਰ ਬੰਦਾ ਜਿਹੜਾ ਜੀ ਉਧਰਲੇ ਪਾਸੇ ਨੂੰ ਹੋ ਕੇ ਜਿਹੜੇ ਵਿਚਾਰੇ ਉਹ ਸੋਚਦੇ ਨੇ ਨਾ ਵੀ ਭਾਈ ਸਾਡਾ ਦਾ ਲੱਗ ਸਕਦਾ, ਉਹ ਕਿਸੇ ਹੋਰ ਪਾਸੇ ਚਲ ਜਾਓ ਭਾਈ, ਇੱਥੇ ਤੁਹਾਡਾ ਦਾ ਨਹੀਂ ਲੱਗਣਾ। ਇੱਥੇ ਤੇ ਤੁਹਾਨੂੰ ਜੋ ਦਰਅਸਲ ਜੋ ਕੇਜਰੀਵਾਲ ਨੇ ਪਿਛਲੀ ਵਾਰੀ ਕੀਤਾ ਸੀ ਨਾ ਵੀ ਟਵੀਟ ਕਰਕੇ ਤੇ ਬੰਦਾ ਕੱਢ ਕੇ ਬਾਹਰ, ਟਵੀਟ ਕਰਕੇ ਬੰਦਾ ਕੱਢ ਕੇ ਬਾਹਰ, ਕੀ ਹਾਲਾਤ ਉਹਨਾਂ ਦੇ ਹੋਏ ਜੀ। ਬਿਲਕੁਲ ਇਸੇ ਢੰਗ ਦੇ ਨਾਲ ਤੁਸੀਂ ਇੱਕ ਈਮੇਲ, ਇੱਕ ਦਿਨ ਪਹਿਲਾਂ ਈਮੇਲ ਆਉਂਦੀ ਆ ਵੀ ਤੁਹਾਡੀ ਜਿਹੜੀ ਨੋਮੀਨੇਸ਼ਨ ਮੀਟਿੰਗ ਸੀਗੀ ਉਹ ਪੋਸਟਪੋਨ ਕਰ ਦਿੱਤੀ ਗਈ ਆ, ਤੇ ਦੂਜੇ ਦਿਨ ਆਉਂਦੀ ਆ ਜੀ ਕਿ ਅਸੀਂ ਉੱਥੇ ਬੰਦਾ ਅਪੁਆਇੰਟ ਕਰਤਾ, ਵੀ ਅੰਨੀ ਦਿਓ ਇਹ ਮਜ਼ਾਕ ਆ। ਹਾਂਜੀ ਉਹੀ ਆ ਵੀ ਬੰਦੇ ਨੇ ਜਿਹੜੇ ਇੰਨੇ ਕਿੰਨਾ ਕਿੰਨੇ ਮਹੀਨੇ ਹੋ ਗਏ ਲੱਗੇ ਨੂੰ, ਕਿੰਨੇ ਘੰਟੇ ਉਹਨੇ ਵੇਸਟ ਕੀਤੇ ਆਪਦੇ ਲਾਈਫ ਦੇ, ਕਿੰਨੇ ਘੰਟੇ ਵੇਸਟ ਕੀਤੇ ਆਪਦੇ ਪਰਿਵਾਰ ਦੇ ਨਾਲ, ਰਹਿ ਸਕਦਾ ਜੀ ਉਹ ਕੋਈ ਆਪਦੇ ਬਿਜ਼ਨਸ ਨੂੰ ਬੜਾ ਤਰੱਕੀ ਕਰ ਸਕਦਾ ਸੀ, ਉਹ ਕਿਹੜੇ ਖਾਤੇ ਪਿਆ ਜੀ ਉਹ ਜੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਜਾਣਨੀਆਂ ਪੈਣੀਆਂ। ਅਖੀਰ 'ਤੇ ਆਪਾਂ ਗੱਲ ਤੁਹਾਡੇ ਕੋਲ ਟਾਈਮ ਵਾਲਾ ਥੋੜ੍ਹਾ ਰਹੇਗਾ ਜੀ, ਜੀ ਅਖੀਰ 'ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਲੋਕਾਂ ਨੂੰ ਵੀ ਸਾਰੇ ਦਰਸ਼ਕੋ ਬੇਨਤੀ ਹੈ ਜੀ, ਥੋੜ੍ਹਾ ਜਾਗਰੂਕ ਹੋਵੋ, ਇਹੋ ਜਿਹੀ ਗੱਲਾਂ ਨਾਲ ਜੁੜੇ ਰਿਹਾ ਕਰੋ। ਜੇ ਕੋਈ ਇਹੋ ਜਿਹਾ ਸਾਡੇ ਵਿੱਚ ਰਿਫਟ ਪਾਉਣ ਦੀ ਕੋਸ਼ਿਸ਼ ਕਰਦਾ, ਭਾਵੇਂ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦਾ, ਜਾਂ ਆਪਦੇ ਮੁਫਾਦ ਲਈ, ਜਾਂ ਪਿੱਛੋਂ ਭਾਰਤੀ ਸਿਆਸਤਦਾਨਾਂ ਦੇ ਕਿਸੇ ਹੱਥ ਟੋਕੇ ਬਣ ਕੇ ਸਾਡੇ ਜਿੱਥੇ ਖਰੜ ਪਾਉਣ ਦੀ ਕੋਸ਼ਿਸ਼ ਕਰਦਾ,
ਉਹਨਾਂ ਬੰਦੇ ਨੂੰ ਨੰਗੇ ਵੀ ਕਰਿਆ ਕਰੋ, ਉਹਨਾਂ ਦੇ ਖਿਲਾਫ਼ ਖੜ੍ਹਨ ਦੀ ਕੋਸ਼ਿਸ਼ ਵੀ ਕਰਿਆ ਕਰੋ, ਅਤੇ ਬਾਈ ਚਾਂਸ ਕਿਤੇ ਉਹ ਪਾਰਟੀਆਂ ਵੀ ਗੁੰਮਰਾਹ ਹੋ ਕੇ ਉਹੋ ਜਿਹੇ ਬੰਦੇ ਨੋਮੀਨੇਟ ਕਰਕੇ ਸਾਡੇ 'ਚ ਫਿਰ ਸੈੱਟ ਦਿੰਦੇ ਲਿਆ ਕੇ, ਅਤੇ ਉਹਨਾਂ ਨੂੰ ਜਿੱਤਾ ਜਾਓ ਨਾ ਜੀ ਕਿਤੇ ਭੁਲੇਖੇ ਨਾਲ ਵੇਖਿਓ, ਕਿਤੇ ਜੇ ਜਿਤਾ ਤਾ ਉਹਨਾਂ ਨੂੰ ਤਾਂ ਸਾਡੇ 'ਚ ਇਹ ਰਿਫਟਾਂ ਵਧਣਗੀਆਂ ਜੀ, ਉਹਨਾਂ ਨੂੰ ਲੈਸਨ ਦੇਣ ਦਾ ਆਹੀ ਸਾਡੇ ਕੋਲ ਮੌਕਾ, ਅਕਤੂਬਰ ਬਹੁਤਾ ਦੂਰ ਨੀਗਾ, ਅਤੇ ਜੇ ਹੁਣੇ ਹੀ ਚੁਕੰਨੇ ਹੋ ਕਰਾਵਾਂਗੇ ਮੈਨੂੰ ਲੱਗਦਾ ਸਾਡੇ 'ਚ ਕੋਈ ਵੀ ਬੰਦਾ ਬਣਿਆ ਨਹੀਂ ਪਾ ਸਕੂਗਾ ਜੀ। ਮੈਂ ਵੀ ਇੰਨੀ ਗੱਲ ਕਹਾਂਗਾ ਜੀ, ਜਿਹੜੇ ਬੰਦੇ ਐਮ ਪੀ ਬਣੇ ਵੀ ਆ ਜਾਂ ਜਿਹੜੇ ਨੋਮੀਨੇਟ ਹੋਏ ਜਾਂ ਚੂਜ਼ ਕੀਤੇ ਗਏ ਹੈਗੇ ਜਿਹੜੇ ਲਾਈਨ 'ਚ ਹੈਗੇ ਆ ਜੋਬ ਦੇ ਲਈ ਅਪਲਾਈ ਕਰਨ ਵਾਸਤੇ ਜੀ, ਦੇਖੋ ਜੀ ਅੱਜ ਜੇ ਧੱਕਾ ਇੱਕ ਨਾ ਹੋਇਆ ਨਾ ਤਾਂ ਕੱਲ੍ਹ ਨੂੰ ਵਾਰੀ ਤੁਹਾਡੀ ਵੀ ਆ ਸਕਦੀ ਹੈ। ਬਿਲਕੁਲ। ਸੋ ਗੱਲ ਕੀ ਹੈਗੀ ਹੈ, ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ, ਜੇ ਅੱਜ ਕਿਸੇ ਹੋਰ ਧੱਕਾ ਹੋਇਆ ਤੁਹਾਨੂੰ ਫਾਇਦਾ ਹੋਇਆ ਉਹਦੇ 'ਤੇ ਖੁਸ਼ੀ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਕੱਲ੍ਹ ਨੂੰ ਕਿਸੇ ਹੋਰ ਨੂੰ ਫਾਇਦਾ ਦੇਣ ਲਈ ਤੁਹਾਨੂੰ ਵੀ ਡਿੱਚ ਕੀਤਾ ਜਾ ਸਕਦਾ ਹੈ। ਔਰ ਦੂਜੀ ਚੀਜ਼ ਮੈਂ ਇਹ ਗੱਲ ਕਹਾਂਗਾ ਐਂਡ 'ਤੇ ਆ ਕੇ, ਸਿੱਧੀ ਜਿਹੀ ਗੱਲ ਆ ਭਾਈ, ਜੇ ਉਹ ਅੱਜ ਵੀ ਨਹੀਂ ਬੋਲਦੇ ਨਾ ਤਾਂ ਜਿਹੋ ਜਿਹਾ ਕੱਦੂ 'ਚ ਤੀਰ ਉਹਨਾਂ ਅੱਜ ਮਾਰਿਆ ਉਹੋ ਜਿਹਾ ਗਾਂਹ ਜਾ ਕੇ ਮਾਰ ਲੈਣਗੇ। ਸੋ ਸਾਡੀ ਕਮਿਊਨਿਟੀ ਨੂੰ ਇਹ ਸਮਝਣਾ ਚਾਹੀਦਾ ਕਿ ਭਾਈ ਸੰਭਲ ਜਾਓ, ਸੰਭਲ ਜਾਓ, ਨਹੀਂ ਤਾਂ ਮੁੜ ਕੇ ਬਾਅਦ ਵਿੱਚ ਹਾਏ ਤੱਤਾ ਕਰਨ ਨਾਲੋਂ ਹੁਣ ਸੰਭਲਣਾ ਜਿਹੜਾ ਉਹ ਜ਼ਿਆਦਾ ਬਿਹਤਰ ਆ। ਘੱਟ ਵੱਧ ਬੋਲਿਆ ਗਿਆ ਤਾਂ ਮਾਫ਼ੀ, ਤੁਹਾਡਾ ਦੋਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ, ਸ਼ੁਕਰੀਆ, ਧੰਨਵਾਦ ਸਰ, ਧੰਨਵਾਦ ਸਰ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।